करतार सिंह पुत्र मंगल सिंह जट पिंड सराबा अमेरिका तो लेकर ब्रिटिश इंडिया की धरती तक कोई यदि कार्रवाई ते जुर्म नहीं जिन तेरा नाम शामिल है और तू अपने बचाव पक्ष कोई दलील नहीं दी तो साबित कर सके कि तू गुनहगार है। फिर टीवी देख रहे सारे दर्शकों नूं मेरे वल्लों प्यार भरी सति श्री अकाल अदाब नमस्ते। तुसीं देख रहे हो प्रोग्राम सुरताल बिलकुनर दे नाल। सुरताल प्रोग्राम दे विच अज मेरे मेहमान हन कविराज जी। कविराज जी एक बहुत ही प्रसिद्ध हॉलीवुड दे एक्टर हन, डायरेक्टर हन, राइटिंग करदे आ और उन्होंने बहुत ही अच्छी फिल्म बनाई सी पिछे जे दी ब्लैक प्रिंस। अते ओ फिल्म नू तुसी सारे देखने वाले ने बहुत प्रशंसा भी की सी उस फिल्म दी और हुण ओ एक नवी फिल्म लैके आ रहे हैं जिसका नाँ है सराबा। उन्होंने वह फिल्म इंडिया कैनेडा ते अमेरिका में शूट की और वो अपनी फिल्म की प्रमोशन लिए अजक यूके आए हुए हैं तो मैं उन्होंने रिक्वेस्ट की और अज वह मेरे नाल स्टूडियो के सब तो पहले आप उन्हों का स्वागत करते हैं। सत श्रीकाल भाजी। बिल भाजी सत श्रीकाल तुहानू भी ते तुहाडे दर्शकों भी दुनिया भर के देखने वाले प्यार भरी सत श्रीकाल। सब तो पहले तो भाजी एक बार तुहाडा फिर बहुत बहुत धन्यवाद कि तुसीं अपने बिजी टाइम के पिछे सानू थोड़ा जिहा टाइम दिता क्योंकि जदों कोई फिल्म की प्रमोशन आपां कर रहे होइए तो बहुत इंसान बिजी हो जाता क्योंकि अजकल जमाना प्रमोशन का आ। हाँ जी तुहाडी ये फिल्म सराबा। हाँ जी सब तो पहला तो असं यह दुआ करते हैं महाराज अगे कि बहुत हिट होवे देखने वालों को पसंद आवे। वैसे तो पसंद आऊगी क्योंकि सराबा नू कौन नहीं जानता वो एक बहुत बड़े साढ़े महान शहीद होए हैं जिन्होंने साढ़े देश में बहुत कुछ किया है। What will you be doing in America? For my education, sir. Where would you like to study? Berkeley University, sir. From British India? Punjab. India, my country. British India, not your India. सब तो पहला ये दसो बी वैसे ही एक दो सवाल होंगे जानने वाले बी आप वैसे पंजाब तो कितों हो पहला हूँ तो मैं पता अमेरिका रह रहे हो तो वैसे पंजाब पहला कितों मेरा भी एक्चुअली फैमिली का मेरा इन पर्टिकुलर बड़ा लंबा सफर है जिंदगी का। हाँ जी बचपन यानी कि जन्म हुशियारपुर जिले के अच्छा जी धुग्गे पिंड आ नैनवाल धुग्गे छोटा जहा पिंड है ते बचपन इंग्लैंड दा है इंग्लैंड दा इत्थे अच्छा हाँ जी अच्छा लैम्पटन स्पा कंट्री दे कोल टाउन है उत्थे मैं उत्थे रहिंदे हुंदे सी हाई स्कूल तक मैं उत्थे रहा ते उस तो बाद फिर सारी फैमिली असीं मूव हो गई सी अपने कैलिफोर्निया। अच्छा जी ते अजकल मैं लॉस एंजलिस रहिंदा। वेरी गुड भाजी चलो ये तो वैसे ही एक दो सवाल होंगे पर जिदा हुण तुसीं दस्सिया वी बहुत चिर तो तुसीं अमेरिका रह रहे हो और फिर भाजी तुसीं ये हॉलीवुड दे विच फिर अपना जाना किद्दां बणिया पहला? बस जो मैं सोचा डिसाइड किया मैं एक्टर बनना है मैं मैनू यह नहीं कि मैं इंडिया जाके बना जा बॉलीवुड जाके बन मैनू मेरे मन च हॉलीवुड ही सी मैं हॉलीवुड फिल्मा बड़ी पसंद आदि सी। अच्छा बचपन तो देखता हूँ इतने इंग्लैंड के ही स्कूल से दिखाते होंगे हरेक फ्राइडे सू फिल्म दिखाते होंगे वैसटन हॉलीवुड दैसटन तो वैस वैसे ही मैं मेरे माइंड अगर करना तो मैं हॉलीवुड से करना है। अच्छा जी मैं उस टॉप इंडस्ट्री से करना जितने कि पहले कोई नहीं इंडियन एक्टर गया सी वेरी नाइस इंडियन की साउथ एशियन एशियन मिडल ईस्टन एक्टर भी उदो नहीं होंगे सके जो कि उत्थे जाके एलए जाके हॉलीवुड जाके जी स्ट्रगल की मैं पहला आया उन्होंने बहुत खुशी की गल है भाजी कि तुसी स्टार्टिंग दे ओ एक्टर हो जिन्होंने पहला गोरियां दे या फिल्मों के गोरियां दे नाल उन्हां दे मंच ते काम किया और उन्हां दे नाल अपना स्टेज भी सांझी की कैमरे दे नाल तुसी ते भाजी पर किन्नी उदों क्योंकि इंडियंस
ਆਪਣਾ ਰੰਗ ਵੀ ਉਦਾਂ ਦਾ, ਗੋਰਿਆਂ ਦੇ ਵਿੱਚ ਪੜ੍ਹਨ ਲਈ ਕਿੰਨਾ ਕੁ ਔਖਾ ਸੀ? ਬਹੁਤ ਹੀ ਜ਼ਿਆਦਾ ਔਖਾ, ਇੰਨਾ ਜ਼ਿਆਦਾ ਔਖਾ ਕਿ ਕਈ ਬੇਸਿਕਲੀ ਤੈਨੂੰ ਸੀਰੀਅਸ, ਮੈਨੂੰ ਇੱਕ ਵਾਰੀ ਕਾਸਟਿੰਗ ਡਾਇਰੈਕਟਰ, ਮੈਂ ਪਹਿਲਾਂ ਗਿਆ, ਮੈਨੂੰ ਏਜੰਟ ਮਿਲ ਗਿਆ, ਕਿਉਂਕਿ ਉੱਥੇ ਸਿਸਟਮ ਇੱਦਾਂ ਕਿ ਤੈਨੂੰ ਏਜੰਟ ਕਰਨਾ ਪੈਂਦਾ ਕੋਈ। ਹਾਂਜੀ, ਮੈਂ ਬੜਾ ਆਈ ਵੁਡ ਸੇ ਕਿ ਮੈਂ ਐਗਰੈਸਿਵ ਹਾਂ, ਪਰ ਮੈਂ ਜਿਸ ਚੀਜ਼ ਨੂੰ ਸੋਚ ਲੈਂਦਾ ਮਨ 'ਚ ਕਰਨੀ ਨਾ, ਮੈਂ ਉਹਦੇ ਪਿੱਛੇ ਪੈ ਜਾਂਦਾ, ਫਿਰ ਮੈਂ ਕਿਸੇ ਨਾ ਕਿਸੇ ਦਾ ਕਰਦਾ। ਮੈਂ ਏਜੰਟ ਬਹੁਤ ਜਲਦੀ ਲੈ ਲਿਆ ਸੀ ਜਾ ਕੇ ਉੱਥੇ, ਸਾਈਨ ਕਰ ਲਿਆ ਏਜੰਟ ਨਾਲ, ਅਤੇ ਉਹਨੇ ਮੈਨੂੰ ਕਿਤੇ ਭੇਜਿਆ ਇੱਕ ਮੀਟਿੰਗ ਵਾਸਤੇ ਕਿ ਕਾਸਟਿੰਗ ਡਾਇਰੈਕਟਰ ਜਨਾਨੀ ਸੀਗੀ, ਕਿ ਇਹ ਕਾਫੀ ਨਾਂ ਆਇਆ ਇੰਡਸਟਰੀ ਦੇ ਵਿੱਚ ਵੀ, ਕੁਛ ਨਾ ਕੁਛ ਤੈਨੂੰ ਕਿਤੇ ਨਾ ਕਿਤੇ ਇਹਦੇ ਨਾਲ ਅਪੁਆਇੰਟਮੈਂਟ ਇਵੈਂਚੁਲੀ ਵੀ ਮਿਲੇਗੀ, ਪਰ ਜਾ ਕੇ ਮਿਲਿਆ, ਉਹਨੇ ਅਸੈਪਟ ਕੀਤੀ ਅਪੁਆਇੰਟਮੈਂਟ। ਉਹ ਕਾਸਟਿੰਗ ਡਾਇਰੈਕਟਰ ਮੈਨੂੰ ਮੇਰੇ ਵੱਲ ਦੇਖ ਕੇ, ਕਿ ਆਈ ਵਾਸ ਉਦੋਂ ਯੰਗ ਸੀ, ਮੈਂ 22-23 ਸਾਲ ਅਤੇ 1 ਸਾਲ ਦੀ ਉਮਰ ਸੀ, ਕਹਿੰਦੀ ਤੂੰ ਬਹੁਤ ਮੁਸ਼ਕਿਲ ਇੰਡਸਟਰੀ 'ਚ ਟਰਾਈ ਕਰਿਆ, ਤੂੰ ਜੋ ਕੁਛ ਕਰਨਾ ਵਾਪਸ ਜਾ। ਲਿਟਰਲੀ ਕਈ ਵਾਰੀ ਕਹਿੰਦੇ ਲੋਕ ਇੱਦਾਂ ਦੀਆਂ ਕਹਾਣੀਆਂ ਬਣਾਉਂਦੇ, ਮੇਰੇ ਨਾਲ ਸੱਚਾਈ ਹੋਈ ਉਹ, ਅਤੇ ਕਹਿੰਦੀ ਇੱਥੇ ਤੇਰੇ ਵਰਗੇ ਐਕਟਰ ਨੂੰ ਤੇਰੀ ਜਿਸ ਲੁੱਕ ਆ ਜਿਸ ਤਰ੍ਹਾਂ ਦੀ ਕੰਮ ਹੈ ਹੀ ਨਹੀਂ, ਕਹਿੰਦੀ ਉਹਨੇ ਵੀ ਨਹੀਂ ਕਿਹਾ ਵੀ ਬਹੁਤ ਘੱਟ ਆ, ਕਹਿੰਦੀ ਹੈ ਹੀ ਨਹੀਂ, ਕਹਿੰਦੀ ਦੇਰ ਇਜ਼ ਨੋ ਐਕਟਰਸ ਲਾਈਕ ਯੂ, ਵਾਈ ਯੂ ਪਰਸੂਇੰਗ ਦਿਸ ਇੰਡਸਟਰੀ, ਇਟਸ ਗੋਇੰਗ ਬੀ ਵੈਰੀ ਹਾਰਡ ਫੋਰ ਯੂ। ਅਤੇ ਮੈਂ ਪਰਸੀਵੀਅਰੈਂਸ ਜਿਹਨੂੰ ਕਹਿੰਦੇ ਨਾ, ਕਿ ਜੇ ਦਿਲ ਨਹੀਂ ਛੱਡਣਾ, ਹੌਸਲਾ ਨਹੀਂ ਛੱਡਣਾ, ਉਹ ਮੇਰੇ 'ਚ ਹੈ ਨਹੀਂ ਗਾ, ਮੈਂ ਕਦੀ ਜ਼ਿੰਦਗੀ 'ਚ ਇੱਦਾਂ ਦਾ ਮੌਕਾ ਦੇਖਿਆ ਨਹੀਂ ਕਿ ਜਿੱਥੇ ਕਿ ਦਿਲ ਛੱਡ ਕੇ ਭੱਜ ਜਾਂ, ਉਹਦੇ ਨਾਲ ਮੈਂ ਜ਼ਿਆਦਾ ਡਿਟਰਮਿਨ ਹੋ ਗਿਆ ਸਮਾਂ ਕੇ। ਉਹ ਹੁੰਦਾ ਨਾ ਵੀ ਆਪਾਂ ਨੂੰ, ਵੀ ਜੇ ਕੋਈ ਆਪਾਂ ਨੂੰ ਚੈਲੇਂਜ ਕਰੇ ਤਾਂ ਫਿਰ ਉਹ ਚੈਲੇਂਜ ਦਾ ਆਪਾਂ ਕਹਿੰਦੇ ਇਹਨੂੰ ਆਪਾਂ ਜਵਾਬ ਦੇਣਾ। ਪਰ ਭਾਅ ਜੀ ਚਲੋ, ਤੁਸੀਂ ਬਹੁਤ ਸਾਰੀਆਂ ਹੋਲੀਵੁੱਡ ਫਿਲਮਾਂ ਕੀਤੀਆਂ, ਬਹੁਤ ਸਾਰੇ ਦਰਸ਼ਕਾਂ ਨੇ ਦੇਖੀਆਂ ਵੀ ਹੋ ਗਈਆਂ, ਤੁਹਾਨੂੰ ਪਛਾਣਦੇ ਵੀ ਆ, ਔਰ ਭਾਅ ਜੀ ਫਿਰ ਹੌਲੀ ਹੌਲੀ ਤੁਸੀਂ, ਜਿੱਦਾਂ ਤੁਸੀਂ ਪਹਿਲਾਂ ਕਿਹਾ ਕਿ ਤੁਸੀਂ ਕਿਹਾ ਨਹੀਂ ਅਸੀਂ ਤਾਂ ਹੋਲੀਵੁੱਡ ਕਰਨਾ ਆ, ਫਿਰ ਕਿੱਦਾਂ ਤੁਹਾਡੇ ਦਿਮਾਗ ਦੇ ਵਿੱਚ ਬਲੈਕ ਪ੍ਰਿੰਸ ਦਾ ਕਿੱਦਾਂ ਖਿਆਲ ਆਇਆ ਉਹ ਤੁਹਾਨੂੰ? ਬਈ ਇਹ ਮੇਰਾ ਇੱਕ ਤਾਂ ਐਜ਼ ਐਨ ਐਕਟਰ ਜਿਹਦੀ ਜਦੋਂ ਕੰਮ ਕਰਦੇ ਹਾਂ, ਕੋਈ ਟਾਈਮ ਆਉਂਦਾ ਤੁਹਾਡੀ ਲਾਈਫ ਦੇ ਵਿੱਚ, ਸਪੈਸ਼ਲੀ ਹੋਲੀਵੁੱਡ ਸਿਸਟਮ ਇੱਦਾਂ ਦਾ ਕਿ ਰੋਲ ਮਿਲਣੇ ਘੱਟ ਹੋ ਜਾਂਦੇ, ਕਿ ਉਮਰ ਦੇ ਹਿਸਾਬ ਨਾਲ ਪ੍ਰੋਸੈਸ ਹੁੰਦਾ ਆ। ਹਾਂਜੀ, ਪਰ ਇੱਕ ਡਾਇਰੈਕਸ਼ਨ ਦੇ ਵਿੱਚ ਮੈਨੂੰ ਪਹਿਲਾਂ ਬਹੁਤ ਇੰਟਰਸਟ ਸੀ, ਕਿ ਮੈਂ ਜਦੋਂ ਪਹਿਲਾਂ ਹੋਲੀਵੁੱਡ ਵੀ ਗਿਆ ਨਾ, ਮੈਂ ਆਪਣਾ ਇੱਕ ਥੀਏਟਰ ਕੰਪਨੀ ਸ਼ੁਰੂ ਕੀਤੀ ਸੀ, ਉਦੋਂ ਉਹੀ ਕਰਕੇ ਕੋਈ ਰੋਲ ਨਹੀਂ ਮਿਲ ਰਿਹਾ, ਕੋਈ ਕੁਛ ਇੰਨੀ ਓਪਰਚੁਨਿਟੀ। ਮੈਂ ਹਮੇਸ਼ਾ ਲਾਈਫ 'ਚ ਇਸ ਚੀਜ਼ ਨੂੰ ਬਿਲੀਵ ਕੀਤਾ, ਅਗਰ ਓਪਰਚੁਨਿਟੀ ਨਹੀਂ ਆ ਨਾ, ਤੁਸੀਂ ਆਪਣੀ ਆਪ ਪੈਦਾ ਕਰੋ। ਤਾਂ ਮੈਂ ਆਪਣੀ ਥੀਏਟਰ ਕੰਪਨੀ ਸ਼ੁਰੂ ਕੀਤੀ, ਪ੍ਰੋਫੈਸ਼ਨਲ ਥੀਏਟਰ ਕੰਪਨੀ, ਉਹ ਮੈਂ ਕਹਾਂ ਕਿ ਆਪਣੇ USA ਦੇ ਵਿੱਚ ਫਸਟ ਇੰਡੀਅਨ ਥੀਏਟਰ ਕੰਪਨੀ ਸੀ। ਮੈਂ ਰਮਿੰਦਰ ਨਾਥ ਟੈਗੋਰ ਦੀ ਪਲੇਸ ਕਰਦਾ ਹੁੰਦਾ ਸੀ, ਸਖਾ ਰਾਮ ਬਾਂਡਰ ਆਪਣੇ ਵਿਜੇ ਤੰਦੁਲਕਰ ਦੀਆਂ ਪਲੇਸ, ਅਮੈਰੀਕਨ ਪਲੇਸ ਵੀ ਕੀਤੀਆਂ ਨੇ, ਪੰਜਾਬੀ 'ਚ ਵੀ ਕੀਤੀ, ਇਵੈਂਚੁਅਲੀ ਹੀਰ ਰਾਂਝਾ ਕੀਤੀ ਅਸੀਂ, ਹੋਰ ਬੜੀਆਂ ਇਸ ਤਰ੍ਹਾਂ ਦੀਆਂ ਪਲੇਸ ਕੀਤੀਆਂ ਉੱਥੇ, ਅਤੇ ਉਹ ਵੀ ਕਿ ਉੱਥੇ ਮੈਂ ਪਲੇਸ ਨੂੰ ਡਾਇਰੈਕਟ ਵੀ ਕਰਦਾ ਹੁੰਦਾ ਸੀ, ਐਕਟਿਵ ਕਰਦਾ ਡਾਇਰੈਕਟ ਕਰਦਾ ਸੀ, ਉਹਨਾਂ ਮੇਰੀ ਕਾਫੀ ਐਕਸਪੀਰੀਅੰਸ ਹੋ ਗਈ, ਅਤੇ ਐਜ਼ ਐਨ ਐਕਟਰ ਮੈਂ ਟ੍ਰੇਨਡ ਐਕਟਰ ਹਾਂ, ਕਿ ਮੈਂ ਐਵੇਂ ਜਾ ਕੇ ਸੋਚਿਆ ਐਕਟਰ ਬਣ ਜਾ, ਅਤੇ ਇੱਕ ਪ੍ਰੋਸੈਸ ਹੁੰਦਾ, ਫਿਰ ਉਹ ਪ੍ਰੋਸੈਸ ਦੇ ਵਿੱਚ ਗਾਂ ਦੇ ਗਾਂ ਜਦੋਂ ਐਕਟਿੰਗ ਕਰੀਏ ਥੋੜ੍ਹਾ ਥੋੜ੍ਹਾ ਫਿਰ ਮੈਂ ਡਾਇਰੈਕਟਰਿੰਗ ਵੱਲ ਆਇਆ, ਅਤੇ ਫਿਰ ਇਸ ਤਰ੍ਹਾਂ ਮੈਨੂੰ ਚਾਂਸ ਮਿਲਿਆ ਕਿ ਬਲੈਕ ਪ੍ਰਿੰਸ ਬਣਾਉਣ ਦਾ। ਤੇ ਇਹ ਬਲੈਕ ਪ੍ਰਿੰਸ ਤੁਸੀਂ ਆਪ ਲਿਖੀ ਸੀਗੀ ਜੀ? ਮੈਂ ਲਿਖੀ ਵੀ ਆਪ ਸੀ। ਤੇ ਇਹਦੇ ਸੋਰਸਿਸ ਤਾਂ ਫਿਰ ਤੁਹਾਡੇ ਮਤਲਬ ਆਪਣੇ ਤੋਂ ਤੁਸੀਂ ਪਹਿਲਾਂ ਕਿਤੇ ਲਏ ਹੋਣੇ ਆ? ਹਾਂ, ਬੜਾ ਪੜਿਆ ਲਿਖਿਆ, ਕਈ ਕੁਛ ਕਾਫੀ ਔਖਾ ਔਰ ਕਾਫੀ ਸੀਰੀਅਸ ਸਬਜੈਕਟ ਵੀ ਆ, ਬਹੁਤ ਸੀਰੀਅਸ ਸਬਜੈਕਟ ਹੈ, ਨਾਲੇ ਉਹਦੀ ਐਕੂਰੇਸੀ ਵੀ ਬੜੀ ਜ਼ਰੂਰੀ ਹੈ ਉਹਦੇ ਵਿੱਚ, ਬਹੁਤ ਜ਼ਰੂਰੀ ਹੈ, ਸਪੈਸ਼ਲੀ ਸਾਡੇ ਸਿੱਖ ਰਾਜ ਦਾ, ਪੰਜਾਬ ਰਾਜ ਦਾ ਆਖਰੀ ਮਹਾਰਾਜਾ। ਮਹਾਰਾਜਾ, ਹਾਂਜੀ, ਉਹ ਜਦੋਂ ਤੁਸੀਂ ਕੋਈ ਗਲਤ ਚੀਜ਼ ਕਰ ਦਿੰਦੇ ਹੋ, ਕ੍ਰਿਟਿਕਸ ਵੀ ਬੜੇ ਆਉਂਦੇ ਨੇ। ਬਿਲਕੁਲ, ਪਰ ਭਾਜੀ ਮੈਂ ਦਰਸ਼ਕਾਂ ਨੂੰ ਆਪਣੇ ਦੱਸਣਾ ਚਾਹੁੰਦਾ, ਮੈਂ ਵੀ ਉਹ ਫਿਲਮ ਦੇਖੀ ਸੀ, ਔਰ ਮੈਨੂੰ ਨਹੀਂ ਪਤਾ ਸੀਗਾ ਉਦੋਂ, ਕਿਉਂਕਿ ਮੈਂ ਤੁਹਾਨੂੰ ਫੇਸ ਟੂ ਫੇਸ ਨਹੀਂ ਮਿਲਿਆ ਸੀ, ਔਰ ਆਪਾਂ ਤਾਂ ਉਦੋਂ ਵੀ ਸਲੂਟ ਕੀਤਾ ਸੀਗਾ ਕਿ ਜਿਸ ਨੇ ਵੀ ਇਹ ਪ੍ਰੋਜੈਕਟ ਨੂੰ ਬਣਾਇਆ ਆ, ਬਹੁਤ ਅੱਛਾ ਬਣਾਇਆ। ਔਰ ਫਿਰ ਭਾਜੀ ਮੇਰੇ ਖਿਆਲ 5-6 ਸਾਲ ਹੋ ਗਏ, ਔਰ ਫਿਰ ਤੁਸੀਂ, ਕਿਉਂਕਿ ਦਰਸ਼ਕਾਂ ਦਾ ਚੰਗਾ ਜਦੋਂ ਹੌਸਲਾ ਅਫਜਾਈ ਕਰਦੇ ਆ ਦਰਸ਼ਕ, ਫਿਰ ਉਸ ਤੋਂ ਹੀ ਫਿਰ ਤੁਸੀਂ ਅੱਗੇ ਪ੍ਰੇਰਨਾ ਲੈ ਕੇ ਫਿਰ ਹੁਣ ਤੁਸੀਂ ਸਰਾਬਾ ਬਣਾਇਆ। ਹਾਂ, ਇਹੋ ਹੀ ਪ੍ਰੋਸੈਸ ਹੁੰਦਾ ਕਿ ਜਦੋਂ ਰਿਸਪੋਂਸ ਉਸ ਤਰ੍ਹਾਂ ਦਾ ਆਉਂਦਾ ਜਿਸ ਤਰ੍ਹਾਂ ਦਾ ਬਲੈਕ ਪ੍ਰਿੰਸ ਨੂੰ ਮਿਲਿਆ, ਅਤੇ ਹੌਸਲਾ ਤਾਂ ਆਪੇ ਵੱਧ ਜਾਂਦਾ ਫਿਰ। ਇਹ ਸਰਾਬੇ ਦਾ ਪ੍ਰੋਜੈਕਟ ਜਿਹੜਾ ਮੇਰੇ ਮਨ 'ਤੇ ਬਹੁਤ ਦੇਰ ਤੋਂ ਸੀਗਾ, ਐਕਚੁਲੀ ਜਦੋਂ ਮੈਂ ਐਕਟਿੰਗ ਲਾਈਨ ਦੇ ਵਿੱਚ ਆਇਆ ਸੀ ਉਦੋਂ ਕੀ ਮੈਂ ਸੋਚਿਆ ਸੀ ਕਿ ਮੈਂ ਇਹਦੇ ਇਹਦੇ ਬਾਰੇ ਪੜ੍ਹਿਆ ਸੀ ਗਦਰ ਲਹਿਰ ਦੇ ਬਾਰੇ ਕਾਫੀ ਕੁਛ, ਅਤੇ ਸਰਾਬੇ ਬਾਰੇ, ਕਰਤਾਰ ਸਿੰਘ ਸਰਾਬਾ ਬਾਰੇ, ਕਿ ਮੈਂ ਜਦੋਂ ਕਦੀ ਮੈਨੂੰ ਮੌਕਾ ਮਿਲਿਆ ਤਾਂ ਮੈਂ ਇਹਨਾਂ 'ਤੇ ਫਿਲਮ ਬਣਾਵਾਂਗਾ। ਭਾਅ ਜੀ ਜਿੱਦਾਂ ਮੈਂ ਪਹਿਲਾਂ ਵੀ ਗੱਲ ਕੀਤੀ, ਕਿੰਨਾ ਕੁ ਔਖਾ ਆ ਹਿਸਟਰੀ, ਉਹ ਵੀ ਇੱਦਾਂ ਦੀ ਹਿਸਟਰੀ ਜਿਹਦੇ 'ਤੇ ਤੁਸੀਂ ਆਪ ਹੀ ਕਿਹਾ ਕਿ ਕੁਛ ਰੋਂਗ ਕੁਛ ਨਹੀਂ ਕਰ ਸਕਦੇ, ਕਿੰਨਾ ਔਖਾ ਇਹ ਕੰਮ? ਬਹੁਤ ਔਖਾ ਹੈ, ਨੋਰਮਲ ਫਿਲਮ ਨਾ ਹੋ ਤਾਂ, ਨੋਰਮਲ ਫਿਲਮ ਦਾ ਤੁਸੀਂ ਗੱਠਜੋੜ ਜੋ ਮਰਜ਼ੀ ਕਰ ਦਿਓ ਨਾ, ਤੁਹਾਡੇ ਆਪਣੀ ਥੋੜ੍ਹੀ ਸੋਚ ਹੁੰਦੀ ਹੈ, ਆਪਣੀ ਕਲਪਨਾ ਦੇ ਹਿਸਾਬ ਨਾਲ ਕਰਦੇ। ਹਾਂਜੀ, ਅਤੇ ਇਹ ਯੈਸ ਇਮੈਜੀਨੇਸ਼ਨ 'ਚ ਕੰਮ ਕਰਦੀ ਹੈ, ਉਹ 'ਚ ਕੋਈ ਡਾਊਟ ਨਹੀਂ ਹੈ, ਪਰ ਫਿਰ ਵੀ ਹਿਸਟਰੀ ਦੇ ਥੋੜ੍ਹਾ ਸਪੈਸ਼ਲੀ ਸਾਡੇ ਆਡੀਅੰਸਿਸ ਬਾਰੇ, ਜਿਹੜੇ ਆਪਣੇ ਪੰਜਾਬੀ ਆਡੀਅੰਸਿਸ ਨੇ,
ਅਸੀਂ ਕ੍ਰਿਟੀਸਾਈਜ਼ ਕਰਨ ਨੂੰ ਬਹੁਤ ਛੇਤੀ ਬਹੁਤ ਜਲਦੀ ਤਿਆਰ ਹੁੰਦੇ ਤਿਆਰ ਹੋ ਜਾਂਦੇ ਉੱਭਰ ਕੇ ਕਰਦੇ ਸਾਂਵਾਂਗੇ ਅਸੀਂ ਕਿ ਆਹ ਜਿਹਨੇ ਗਲਤ ਕਰਤੀ ਇਹ ਚੀਜ਼ ਹਿਸਟਰੀ 'ਚ ਇੱਦਾਂ ਨਹੀਂ ਸੀ ਇਹ ਨਹੀਂ ਇੱਦਾਂ ਸੀ ਅਤੇ ਕੀ ਗਲਤ ਫਹਿਮੀਆਂ ਦੇ ਵਿੱਚੋਂ ਵੀ ਜਿਹੜੀਆਂ ਕਿ ਜਿੱਥੇ ਕਿ ਮਿਸਕਨਸੈਪਸ਼ਨਸ ਨੇ ਇਹ ਗਲਤ ਇਨਫੋਰਮੇਸ਼ਨ ਨੇ ਉਹਦੇ ਸਾਹਮਣੇ ਤੈਨੂੰ ਕ੍ਰਿਟੀਸਾਈਜ਼ ਕਰਨ ਆਪ ਗਲਤ ਹੁੰਦੇ ਨੇ ਇਨਫੋਰਮੇਸ਼ਨ ਆਪਣੇ ਕੋਲ ਸਹੀ ਨਹੀਂ ਹੈ ਉਹ ਆਪਣੀ ਤੁਹਾਡੀ ਜ਼ਿੰਮੇਵਾਰੀ ਸੀ ਉਹਨੂੰ ਨਹੀਂ ਕਹਿਣਾ ਇੱਦਾਂ ਨਹੀਂ ਸੀ ਇੱਦਾਂ ਸੀ ਹਾਂਜੀ ਅਤੇ ਉਹ ਇਹ ਚੀਜ਼ਾਂ ਸੋਚ ਕੇ ਮੈਨੂੰ ਬੜਾ ਚੱਲਣਾ ਪੈਂਦਾ ਬਿਲਕੁਲ ਬਿਲਕੁਲ ਔਰ ਇਹਦੀ ਸਟੋਰੀ ਤੁਸੀਂ ਖੁਦ ਲਿਖੀ ਆ ਇਹਦੀ ਖੁਦ ਲਿਖੀ ਹਾਂਜੀ ਔਰ ਬਾਕੀ ਡਾਇਲੋਗ ਸਕਰੀਨ 'ਤੇ ਸਾਰਾ ਕੁਛ ਤੁਹਾਡਾ ਆਪਣਾ ਹਾਂਜੀ ਮੈਂ ਖੁਦ ਲਿਖਿਆ ਹਾਂਜੀ ਔਰ ਡਾਇਰੈਕਸ਼ਨ ਵੀ ਹਾਂਜੀ ਵੈਰੀ ਨਾਈਸ ਬਹੁਤ ਵਧਾਈਆਂ ਤੁਹਾਨੂੰ ਇਸ ਗੱਲ ਦੀ ਇੱਕ ਵਾਰੀ ਫੇਰ ਪਰ ਭਾਜੀ ਹੁਣ ਮੈਨੂੰ ਇਹਦੇ ਥੋੜ੍ਹਾ ਜਿਹਾ ਦੱਸੋ ਇਹਦੀ ਕਾਸਟਿੰਗ ਵੀ ਫਿਰ ਤੁਹਾਨੂੰ ਕਿੰਨਾ ਕੁ ਉਹ ਹਾਰਡ ਵਰਕ ਸੀਗਾ ਕਿਉਂਕਿ ਉੱਦਾਂ ਦੇ ਪੁਰਾਣੇ ਸਟਾਈਲ ਦੇ ਤੁਸੀਂ ਬਹੁਤ ਸੋਹਣੀ ਗੱਲ ਕੀਤੀ ਹੈ ਫਸਟ ਟਾਈਮ ਮੈਂ ਕਾਫੀ ਇੰਟਰਵਿਊਜ਼ ਕੀਤੀਆਂ ਉਸ ਸਟਾਈਲ ਦੇ ਤੁਸੀਂ ਉਸ ਸਮੇਂ ਦੇ ਹਿਸਾਬ ਹਾਂਜੀ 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 ਇਹ ਸਭ ਨੂੰ ਜਦੋਂ ਹਿਸਟੋਰੀਕਲ ਫਿਲਮ ਕਰਦੇ ਨਾ ਤੁਸੀਂ ਤੈਨੂੰ ਇਹ ਬੜਾ ਦੇਖਣਾ ਪੈਂਦਾ ਕਿ ਲੁਕਸ ਹੁੰਦੀਆਂ ਨੇ ਐਕਟਰਸ ਦੀ ਨਾ ਉਹਨੂੰ ਜੋ ਮਰਜ਼ੀ ਕਰ ਲਓ ਉਹ ਲੱਗਦਾ ਨਹੀਂ ਕਿ ਉਸ ਸਮੇਂ ਦਾ ਉਹ ਲੁਕਸ ਇੱਦਾਂ ਦੀ ਹੁੰਦੀ ਆ ਬਿਲਕੁਲ ਇਹ ਬੜਾ ਸੋਚਣਾ ਪੈਂਦਾ ਮੈਂ ਬੜਾ ਸੋਚ ਸੋਚ ਕੇ ਦੇਖਿਆ ਤੁਸੀਂ ਅਗਰ ਦੇਖੋਗੇ ਜਦੋਂ ਫਿਲਮ ਦੇਖੋਗੇ ਉਹ ਲੱਗਦੇ ਨੇ ਐਕਟਰ ਕਿ ਉਸ ਪੀਰੀਅਡ ਦੇ ਐਕਟਰ ਨੇ ਉਸ ਪੀਰੀਅਡ ਦੇ ਰਹਿਣ ਵਾਲੇ ਨੇ ਸਾਥੀਓ ਆਜ਼ਾਦੀ ਦੇ ਬਿਗਲ ਦੀ ਗੂੰਜ ਦੁਨੀਆ ਦੇ ਹਰ ਕੋਨੇ ਵਿੱਚ ਸੁਣਾਈ ਦੇ ਰਹੀ ਹੈ ਇਹ ਲਹਿਰ ਗਦਰ ਲਹਿਰ ਆਜ਼ਾਦੀ ਦੀ ਲਲਕਾਰ ਬਣ ਕੇ ਹੁਣ ਫਰੰਗੀਆਂ ਦੇ ਕੰਨਾਂ ਦੇ ਵਿੱਚ ਗੂੰਜੇਗੀ ਦਿਨ ਰਾਤ ਇਸੀ ਕੰਮੇ ਲੱਗ ਰਹੇ ਹੋ ਇਹ ਤਾਂ ਅਭੀ ਸ਼ੁਰੂਆਤ ਮੌਤ ਹਲਕੀ ਉਮਰ ਡਰਨੀ ਇਹ ਤਾਂ ਉਦੋਂ ਹੀ ਪਤਾ ਲੱਗੂ ਜਦੋਂ ਮੌਤ ਮੇਰੀਆਂ ਤੇ ਮੈਂ ਮੌਤ ਦੀਆਂ ਅੱਖਾਂ 'ਚ ਦੇਖੂ ਮੈਂ ਟ੍ਰੇਲਰ ਦੇਖਿਆ ਔਰ ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਟ੍ਰੇਲਰ ਤਾਂ ਵਾਹ ਕਮਾਲ ਟ੍ਰੇਲਰ ਆ ਔਰ ਤੁਹਾਡਾ ਸਰਾਬਾ ਵੀ ਬਹੁਤ ਜੱਚ ਰਿਹਾ ਔਰ ਮੈਨੂੰ ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਵੀ ਇਹ ਜਿਹੜਾ ਲੜਕਾ ਆ ਕਾਫੀ ਯੰਗ ਆ ਓਬਵੀਅਸਲੀ ਸਰਾਬਾ ਜੀ ਬਹੁਤ ਯੰਗ ਸੀਗੇ ਔਰ ਇਹਦੇ ਨਾਲ ਫਿਰ ਇਹ ਤੁਹਾਨੂੰ ਕਿੱਥੋਂ ਤੁਸੀਂ ਇਹਨੂੰ ਇਹਦੀ ਖੋਜ ਕਿੱਥੋਂ ਕੀਤੀ ਇਹ ਸੀ ਸੇਮ ਪ੍ਰੋਸੈਸ ਸੀ ਅਸੀਂ ਐਕਚੁਅਲੀ ਉਦੋਂ ਮੈਂ ਇੱਕ ਆਰਟੀਕਲ ਜਿਹਾ ਵੀ ਆਇਆ ਸੀ ਮੈਨੂੰ ਕਿਸੇ ਰਿਪੋਰਟ ਨੇ ਪੁੱਛਿਆ ਸਰਾਬਾ ਉਦੋਂ ਬਾਅਦ ਫਾਈਨਲ ਨਹੀਂ ਕੀਤਾ ਸੀ ਜਦੋਂ ਫਿਲਮ ਬਣਾਉਣ ਲੱਗਾ ਸੀ ਅੱਛਾ ਸਰਾਬਾ ਤਾਂ ਸਰਾਬੇ ਦਾ ਰੋਲ ਕੌਣ ਕਰੇਗਾ ਮੈਂ ਕਿਹਾ ਲੱਭ ਰਹੇ ਹਾਂ ਸਰਾਬਾ ਉਹਨੇ ਫਿਰ ਆਰਟੀਕਲ ਲਿਖਤਾ ਹੂ ਵਿਲ ਪਲੇ ਸਰਾਬਾ ਅਤੇ ਉਦੋਂ ਆਡੀਸ਼ਨਸ ਕਰ ਰਹੇ ਸੀ ਐਕਟਰਸ ਦੀ ਮੈਂ ਖੁਦ ਅਪਰੋਚ ਵੀ ਕਰ ਰਿਹਾ ਸੀ ਕਿ ਐਕਟਰਸ ਨੂੰ ਅੱਛਾ ਜਗਤੇਜ ਜਿਹਨੇ ਕੀਤਾ ਸਰਾਬੇ ਦਾ ਰੋਲ ਜਗਤੇਜ ਸਿੰਘ ਜਗਤੇਜ ਇਹ ਉਹ ਐਕਟਰ ਹੈ ਕਿ ਬਾਗ ਮਿਲਕਾ ਬਾਗ 'ਚ ਛੋਟੇ ਮਿਲਕਾ ਦਾ ਰੋਲ ਕੀਤਾ ਸੀ ਉਹ 7-8 ਸਾਲ ਉਸ ਤੋਂ ਬਾਅਦ ਜਦੋਂ ਮੈਂ ਫਿਲਮ ਬਣਾਈ ਉਦੋਂ ਇਹਦੀ ਉਮਰ ਠੀਕ ਸੀ 17-18 ਸਾਲ ਦਾ ਸੀਗਾ ਸਰਾਬੇ ਦੀ ਜਿਹੜੀ ਇਹਦੇ ਵਿੱਚ ਦਿਖਾਈ ਅਸੀਂ ਏਜ ਫਰੇਮ ਉਹ ਹੈਗਾ 16-19 16 ਸਾਲ 'ਚ ਅਮੈਰੀਕਾ ਦਾ ਪੜ੍ਹਨ ਹਾਂਜੀ 19 ਸਾਲ ਦੀ ਉਮਰ 'ਚ ਉਹਨੂੰ ਫਾਂਸੀ ਹੋ ਜਾਂਦੀ ਹੈ ਬਿਲਕੁਲ ਸੋ ਉਹ ਇੱਕਦਮ ਲੁੱਕ ਵਾਈਜ਼ ਏਜ ਵਾਈਜ਼ ਹਰ ਤਰ੍ਹਾਂ ਨਾਲ ਉਹ ਫਿੱਟ ਕਰਦਾ ਸੀ ਫਿੱਟ ਬੈਠ ਵੈਸੇ ਹੀ ਐਕਟਰ ਬੜਾ ਅੱਛਾ ਐਕਟਰ ਨਹੀਂ ਐਕਟਿੰਗ ਵੀ ਉਹਨਾਂ ਦੀ ਦਿਸ ਰਹੀ ਹੈ ਕਿ ਕਾਫੀ ਵਧੀਆ ਟ੍ਰੇਲਰ 'ਚ ਤਾਂ ਬਹੁਤ ਵਧੀਆ ਲੱਗ ਰਿਹਾ ਔਰ ਬਾਕੀ ਜਦੋਂ ਡਾਇਰੈਕਟਰ ਅੱਛਾ ਹੋਵੇ ਤੇ ਫਿਰ ਉਹ ਮੈਨੂੰ ਥੋੜ੍ਹੀ ਜਿਹੀ ਐਡਵਾਂਟੇਜ ਇਸ ਚੀਜ਼ ਦੀ ਕਿ ਮੈਂ ਖੁਦ ਐਕਟਰ ਹਾਂ ਹਾਂਜੀ ਅਤੇ ਜਦੋਂ ਫਿਰ ਮੈਨੂੰ ਕੋਈ ਐਕਟਰ ਇੱਦਾਂ ਦਾ ਐਕਟਰ ਮੈਨੂੰ ਮਿਲ ਜਾਏ ਕਿ ਜਿਹੜਾ ਕੁਐਸਚਨ ਵੀ ਪੁੱਛੇ ਮੈਨੂੰ ਪਰ ਉਹ ਥੋੜ੍ਹਾ ਜਿਹਾ ਜਿਹਦਾ ਕਿ ਮਿੱਟੀ ਦਾ ਜਿੱਦਾਂ ਹੁੰਦਾ ਕਿ ਮੈਨੂੰ ਮੋਲਡ ਕਰਨ ਨੂੰ ਥੋੜ੍ਹਾ ਚਾਂਸ ਵੀ ਦੇਵੇ ਬਿਲਕੁਲ ਫਿਰ ਮੈਂ ਉਸ ਹਿਸਾਬ ਨਾਲ ਕਰ ਲਿਆ ਕਿਉਂਕਿ ਮੈਨੂੰ ਪਤਾ ਐਕਟਰ ਦੀਆਂ ਮੁਸ਼ਕਲਾਂ ਕੀ ਹੁੰਦੀਆਂ ਨੇ ਕਿ ਉਹ ਜਦੋਂ ਕਿਤੇ ਕਿਤੇ ਅੜ ਜਾਂਦੀ ਉਹਦੀ ਗੱਡੀ ਅੜ ਜਾਂਦੀ ਕਿਉਂ ਕੀ ਰੀਜ਼ਨ ਆ ਉਹ ਮੈਨੂੰ ਪਤਾ ਉਹਨਾਂ ਹਾਊ ਟੂ ਗੈਟ ਅਰਾਊਂਡ ਦੈਟ ਬਿਲਕੁਲ ਭਾਜੀ ਇਹਦੇ ਨਾਲ ਨਾਲ ਹੋਰ ਥੋੜੀ ਜਿਹੀ ਸਟਾਰ ਕਾਸਟ ਦੇ ਬਾਰੇ ਦੱਸੋ ਕਿ ਹਾਂਜੀ ਇਹਦੇ ਵਿੱਚ ਆਪਣੇ ਪੰਜਾਬੀ ਇੰਡਸਟਰੀ ਦੇ ਐਕਟਰਸ ਨੇ ਮਲਕੀਤ ਰਾਣੀ ਜੀ ਨੇ ਮਹਾਵੀਰ ਭੁੱਲਰ ਪੁਰਾਣੇ ਐਕਟਰ ਨੇ ਸਭ ਮੁਕਲ ਦੇਵ ਬਾਲੀਵੁੱਡ ਦਾ ਬਹੁਤ ਵਧੀਆ ਐਕਟਰ ਹੈ ਜੀ ਉਹ ਵੀ ਬਹੁਤ ਵਧੀਆ ਐਕਟਰ ਚਾਹੇ ਹਾਂਜੀ ਹਾਂ ਵੈਰੀ ਗੁੱਡ ਪਰਸਨ ਨੂੰ ਬੜਾ ਸ਼ੰਸਾ ਨੇ ਹਾਂਜੀ ਆਪਣੇ ਹੁਣ ਤਾਂ ਮੇਰੇ ਕਲੋਜ਼ ਫਰੈਂਡ ਹੈ ਹਾਂਜੀ ਇਸ ਤਰ੍ਹਾਂ ਦੇ ਐਕਟਰ ਦੇ ਵਿੱਚ ਹਾਂਜੀ ਬਾਕੀ ਸਟੇਜ ਐਕਟਰ ਲੈਨੇ ਬੜੇ ਉਹ ਫਿਰ ਅਗੇਨ ਮੇਰੀ ਬੈਕਗਰਾਉਂਡ ਖੁਦ ਸਟੇਜ ਤੋਂ ਉਹ ਪੰਜਾਬ ਦੇ ਵਿੱਚ ਬੜੇ ਅੱਛੇ ਸਟੇਜ ਐਕਟਰ ਨੇ ਜਿਹੜੇ ਕਿ ਜਿਹਨਾਂ ਨੂੰ ਚਾਂਸ ਨਹੀਂ ਵਿਚਾਰਿਆਂ ਨੂੰ ਮਿਲਦਾ ਮੈਂ ਬਹੁਤ ਐਕਟਰ ਨੂੰ ਚਾਂਸ ਦਿੰਦੇ ਜਦੋਂ ਫਰੰਗੀ ਜ਼ਮੀਨ 'ਤੇ ਹੋਣਗੇ ਨਾ ਤਾਂ ਸਾਡਾ ਕਰਤਾਰਾ ਹਵਾ ਜੁੜ ਕੇ ਉਹਨਾਂ 'ਤੇ ਹਮਲੇ ਕਰੇਗਾ ਤੂੰ ਜਹਾਜ਼ ਉਡਾਉਣੇ ਵੀ ਸਿੱਖੇਗਾ ਅਤੇ ਬਣਾਉਣੇ ਵੀ ਸਿੱਖੇਗਾ ਸਾਡੀ ਲਹਿਰ ਨਾਲ ਜੁੜੋ ਤੁਸੀਂ ਆਜ਼ਾਦੀ ਪਾਓਗੇ ਮੇਰਾ ਬਤ ਭਗਤ ਸਿੰਘ ਸਾਡੀ ਮਾਤਰ ਭੂਮੀ ਸਾਡਾ ਆਜ਼ਾਦ ਹਿੰਦੁਸਤਾਨ ਅਤੇ ਸਾਡਾ ਰਾਜ ਜਿੱਥੇ ਅਸੀਂ ਆਪਣੀ ਤਕਦੀਰ ਆਪ ਲਿਖਾਂਗੇ ਸਾਡਾ ਨਾਂ ਕੀ ਹੈ ਗਦਰ ਸਾਡਾ ਕੰਮ ਕੀ ਹੈ ਗਦਰ ਗਦਰ ਹੋ ਕਿੱਥੇ ਹਿੰਦੁਸਤਾਨ ਵਿੱਚ
गदर नहीं चाहिए था कि वंदे मातरम वंदे मातरम। ਇਹਦੇ ਵਿੱਚ ਭਾਜੀ ਕੋਈ ਹੀਰੋਇਨ ਵੀ ਹੈ ਕੋਈ, ਪਰ ਓਬਵੀਅਸ ਸਬਜੈਕਟ ਹੀਰੋਇਨ ਦੇਖੋ ਮੈਂ ਬਹੁਤ ਤੁਸੀਂ ਅਗੇਨ ਬੜਾ ਚਾਂਸ ਹੀਰੋਇਨ ਹੈ ਜੀ, ਬਹੁਤ ਸੋਹਣੀ ਕੁੜੀ ਹੈ ਜੀ ਹੀਰੋਇਨ, ਇਹਦੀ ਹੀਰੋਇਨ ਹੈਗੀ ਆਜ਼ਾਦੀ ਜੀ। ਉਹ ਤਾਂ ਹੈ ਜੀ, ਮੈਨੂੰ ਕਿਸੇ ਨੇ ਪਹਿਲਾਂ ਪੁੱਛਿਆ ਸਾਰੇ ਹੁਣ ਹਾਂ ਕਹਿੰਦੇ ਇਸ ਤਰ੍ਹਾਂ ਪੁੱਛਿਆ ਆਪਣੀ ਫੀਮੇਲ ਸੀਗੀ ਇੰਟਰਵਿਊ ਕਰ ਰਹੇ ਸੀ ਮੈਨੂੰ, ਹਾਂਜੀ, ਅਤੇ ਕਹਿੰਦੇ ਇਹ 'ਚ ਰੋਮਾਂਸ ਕਿੰਨਾ ਕਿਆ ਫਿਲਮ 'ਚ, ਮੈਂ ਕਿਹਾ ਇਹ 'ਚ ਜਿੰਨਾ ਕਿਸੇ ਫਿਲਮ 'ਚ ਰੋਮਾਂਸ ਮਿਲੇਗਾ ਨਹੀਂ ਜਿੰਨਾ ਇਹ 'ਚ ਆ, ਇਹਦੇ 'ਚ ਉਹ ਕਹਿੰਦੇ ਕਿਸ ਤਰ੍ਹਾਂ, ਅਤੇ ਹੀਰੋਇਨ ਤਾਂ ਤੁਸੀਂ ਕਿਤੇ, ਮੈਂ ਕਿਹਾ ਦੇਖੋ ਕਰਤਾਰ ਸਿੰਘ ਸਰਾਭਾ ਨੇ ਆਜ਼ਾਦੀ ਨਾਲ ਰੋਮਾਂਸ ਕਰ ਲਿਆ, ਇਸ ਤੋਂ ਬੜਾ ਰੋਮਾਂਸ ਕੀ ਹੋ ਸਕਦਾ, ਕੀ ਹੋ ਸਕਦਾ ਜੀ, ਹਾਂਜੀ, ਉਹ ਰੋਮਾਂਸ ਤੇ ਉਹਨੇ ਆਪਣੀ ਜਾਨ ਵਾਰਤੀ, ਇਸ ਤੋਂ ਬੜਾ ਕੀ ਰੋਮਾਂਸ ਕੀ ਰੋਮਾਂਸ ਹੋ ਸਕਦਾ, ਇਹ ਤਾਂ ਡੈਫੀਨੇਟਲੀ ਗਾਣੇ ਬੜੇ ਪਿਆਰੇ ਨੇ ਫਿਲਮ ਦੇ, ਕਰਤਾਰ ਸਿੰਘ ਸਰਾਭਾ ਦੇ ਖੁਦ ਲਿਖੇ ਹੋਏ ਨੇ। ਕਿਆ ਬਾਤ ਹੈ, ਕਿਆ ਬਾਤ ਭਾਜੀ, ਵੈਸੇ ਮੇਰੇ ਦਿਮਾਗ ਸਵਾਲ ਆਇਆ ਕਿ ਕਿੰਨਾ ਕੁ ਡਿਫਰੈਂਸ ਆ ਸਟੇਜ 'ਤੇ ਸ਼ੋਅ ਕਰਨਾ, ਸਟੇਜ 'ਤੇ ਐਕਟਿੰਗ ਕਰਨੀ ਔਰ ਫਿਲਮ 'ਚ ਐਕਟਿੰਗ ਕਰਨੀ, ਇਹ ਦੋਨਾਂ ਦੀਆਂ ਆਪਣੀ ਆਪਣੀ ਮੁਸ਼ਕਲਾਂ ਨੇ। ਆ ਸਟੇਜ ਦੇ ਉੱਤੇ ਹੁੰਦਾ ਕਿ ਇੱਕ ਇਮੀਡੀਅਸ ਤੈਨੂੰ ਰਿਸਪੋਂਸ ਮਿਲਦਾ ਹੈ, ਰੀਟੇਕ ਵੀ ਨਹੀਂ, ਉਹਦਾ ਨੋ ਰੀਟੇਕਸ, ਜੋ ਹੋ ਗਿਆ ਸੋ ਹੋ ਗਿਆ, ਹਾਂਜੀ ਹਾਂਜੀ ਹਾਂਜੀ, ਅਤੇ ਕੇਰੀ ਕੋਈ ਤੁਹਾਡੇ ਹੱਥ 'ਚੋਂ ਕੋਈ ਪ੍ਰੋਪ ਗਿਰ ਜਾਂਦਾ, ਕੋਈ ਫਰਨੀਚਰ ਅੱਗੇ ਪਿੱਛੇ ਜਾਂਦਾ, ਕੁਰਸੀ ਉੱਥੇ ਨਹੀਂ ਜਿੱਥੇ ਅਸੀਂ ਬੈਠਣਾ ਹੈ, ਹਾਂਜੀ, ਉਹ ਐਕਟਰ ਨੂੰ ਅਡਾਪਟ ਕਰਨਾ ਪੈਂਦਾ, ਉਹ ਨਹੀਂ ਕਿ ਰੋਕੀਆਂ, ਹਾਂ ਉਦੋਂ ਹੀ ਸਾਹਮਣਾ ਪੈਂਦਾ, ਹਾਂ ਸਾਹਮਣਾ ਪੈਂਦਾ ਹੈ ਉਹ, ਫਿਰ ਉਹ ਐਕਚੁਲੀ ਸਟੇਜ ਬਹੁਤ ਅੱਛੀ ਟ੍ਰੇਨਿੰਗ ਆ ਐਕਟਰ ਵਾਸਤੇ, ਪਰ ਪ੍ਰੋਬਲਮ ਕਿਹੜੀ ਹੋ ਜਾਂਦਾ ਕਿ ਜਦੋਂ ਸਟੇਜ ਤੋਂ ਤੁਸੀਂ ਫਿਲਮ ਦੇ ਵਿੱਚ ਅਡੈਪਟ ਕਰਦੇ ਹਾਂ, ਕੈਮਰੇ ਦੇ ਅੱਗੇ ਕਰਦੇ ਹਾਂ, ਉਹ ਇੱਕ ਤੁਹਾਨੂੰ ਚੇਂਜ ਲੈਣੀ ਪੈਂਦੀ ਆਪਣੇ ਆਪ 'ਚ, ਅਡੈਪਟ ਕਰਨਾ ਪੈਂਦਾ ਹੈ, ਇਹ 'ਤੇ ਇੰਨਾ ਬੜਾ ਨਹੀਂ ਕਰ ਸਕਦੇ ਤੁਸੀਂ, ਕੈਮਰਾ ਇਕੱਲੀ ਇਕੱਲੇ ਜੈਸ਼ਨ ਨੂੰ ਬਹੁਤ ਰਜਿਸਟਰ ਕਰਦਾ ਹੈ, ਅਤੇ ਕੀ ਐਕਟਰ ਨਹੀਂ ਕਰ ਪਾਉਂਦੇ, ਨਹੀਂ ਕਰ, ਪਰ ਤੁਹਾਡੇ ਲਈ ਤਾਂ ਭਾਅ ਜੀ ਈਜ਼ੀ ਹੋਣਾ ਕਿਉਂਕਿ ਤੁਸੀਂ ਤਾਂ ਪਹਿਲਾਂ ਹਾਲੀਵੁੱਡ ਕੀਤਾ, ਹਾਂਜੀ, ਫਿਰ ਤੁਸੀਂ ਸਟੇਜ ਕਰਨਾ ਸ਼ੁਰੂ ਕੀਤਾ, ਹਾਂਜੀ, ਅਤੇ ਫਿਰ ਹੁਣ ਤੁਸੀਂ ਹਾਲੀਵੁੱਡ ਤਾਂ ਕਰ ਹੀ ਰਹੇ, ਉਹਦੇ ਨਾਲ ਨਾਲ ਤੁਸੀਂ ਆਪਣੀ, ਫਿਰ ਤੁਹਾਨੂੰ ਤਾਂ ਕੈਮਰੇ ਅੱਗੇ ਜਾਣਾ ਜਾਂ ਉਹ ਦੂਜੇ ਪਾਸੇ ਜਾਣਾ ਮੈਨੂੰ ਨਹੀਂ ਲੱਗਦਾ ਤੁਹਾਨੂੰ ਇੰਨਾ, ਮੈਂ ਆ ਮੇਰੀ ਹੁਣ ਤੱਕ ਐਕਸਪੀਰੀਅੰਸ ਹੀ ਬਹੁਤ ਹੋ ਗਈ ਹੈ, ਅਤੇ ਇੱਕ ਮੈਂ ਮੇਰੀ ਟ੍ਰੇਨਿੰਗ ਬੜੀ ਅੱਛੀ ਹੈ, ਮੈਂ ਪਹਿਲਾਂ ਤਾਂ ਥੀਏਟਰ ਦੇ ਵਿੱਚ ਮਾਸਟਰਸ ਕੀਤੀ, ਅੱਛਾ ਜੀ, ਅਤੇ ਬੜੀ ਰੈਪਟੋਲ ਯੂਨੀਵਰਸਿਟੀ ਅਮੈਰੀਕਾ ਤੋਂ, ਫਿਰ ਮੈਂ ਪ੍ਰਾਈਵੇਟ ਵੀ 4 ਸਾਲ ਐਕਟਿੰਗ ਸਿੱਖੀ ਇੱਕ ਐਕਟਿੰਗ ਕੋਚ ਤੋਂ, ਅੱਛਾ ਜੀ, ਅਤੇ ਫਿਰ ਮੈਨੂੰ ਚਾਂਸ ਮਿਲਿਆ ਇੱਕ ਟੈਲੀਵਿਜ਼ਨ ਸੀਰੀਜ਼ ਜਦੋਂ ਕਰਦੇ ਨਾ, ਤੁਹਾਨੂੰ ਤੁਹਾਡੀ ਬੜੀ ਐਕਸਪੀਰੀਅੰਸ ਨਹੀਂ ਕੈਮਰੇ ਦੀ, ਹਰ ਰੋਜ਼ ਤੁਸੀਂ ਕੰਮ ਕਰਦੇ, ਹਾਂਜੀ ਹਾਂਜੀ, ਬਣੇ ਨਹੀਂ ਸਕਦੇ ਤੇ ਫਿਰ ਬਾਅਦ ਵਿੱਚ ਜਦੋਂ ਤੁਸੀਂ ਐਕਟਰ ਬਣੇ ਤੇ ਜਿਹੜੇ ਤੁਹਾਡੇ ਕੋ ਐਕਟਰ ਸੀਗੇ ਜਿੱਦਾਂ ਹੁਣ ਤੁਸੀਂ ਤਾਰੀਫ ਵੀ ਕੀਤੀ, ਉਹਨਾਂ ਨੇ ਤਾਂ ਨਹੀਂ ਜ਼ਿਆਦਾ ਕਦੀ ਤੁਹਾਨੂੰ ਕਿਸੇ ਨੇ ਪਰੇਸ਼ਾਨ ਕੀਤਾ ਜਾਂ ਤੁਹਾਨੂੰ ਇੱਦਾਂ ਦੀ ਕਿਹਾ ਹੋਵੇ ਕਿ ਨਾ ਨਾ ਯੂ ਪਹਿਲਾਂ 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 ਆਉਂਦਾ ਕਰਦੇ, ਹਾਂ ਉਹ ਹੀ ਜਿਸ ਤਰ੍ਹਾਂ ਉਹ ਇਸ ਟੀ ਵੀ ਸੀਰੀਜ਼ ਦੇ ਉੱਤੇ ਵੀ ਨਾ, ਇਹ ਨਹੀਂ ਕਿ ਉਹ ਨਫ਼ਰਤ ਕਰਦੇ ਸੀ ਜਾਂ ਕਿਸ ਤਰ੍ਹਾਂ, ਉਹ ਐਕਸੈਪਟ ਨਹੀਂ ਕਰਦੇ ਸੀ ਜ਼ਿਆਦਾ, ਉਹ ਗੋਰੇ ਐਕਟਰ ਸੀਗੇ, ਇਹ ਤਾਂ ਕਾਫ਼ੀ ਦੇਰ ਤੱਕ ਮੁਸ਼ਕਲਾਂ ਦੀਆਂ ਨੇ। ਜਦੋਂ ਵੀ ਮੈਂ ਆਪਣੇ ਆਪ ਨੂੰ ਅਸਟੈਬਲਿਸ਼ ਕਰ ਰਿਹਾ ਐਜ਼ ਐਨ ਐਕਟਰ ਕਿ ਨਹੀਂ ਇਹ ਇੱਕ ਵਾਇਬਲ ਐਕਟਰ ਹੈ, ਇੱਕ ਟੈਲੈਂਟਡ ਐਕਟਰ ਹੈ, ਬਿਲਕੁਲ, ਫਿਰ ਉਹ ਰਿਸਪੈਕਟ ਵੀ ਬੜੀ ਕਰਦੇ ਨੇ, ਉਹ ਇਸ ਤਰ੍ਹਾਂ ਨਹੀਂ ਹੈ, ਦੈਟ ਉਹ ਹੈ ਇੰਡਸਟਰੀ ਇਸ ਤਰ੍ਹਾਂ ਦੀ ਹੈ, ਹੋਣਾ ਚਾਹੀਦਾ ਤੁਹਾਨੂੰ ਅੰਡਰਸਟੈਂਡ ਨਹੀਂ ਕਰਦੇ ਇਹ ਅਮੈਰੀਕਨ ਕਲਚਰ ਬੜੀ ਚੀਜ਼ ਆ ਉਹ ਤੁਹਾਨੂੰ ਇਗਨੋਰ ਕਰਦੇ ਨੇ ਉਹਨਾਂ ਚਿਰ ਜਦੋਂ ਤੁਹਾਨੂੰ ਸਮਝਣ ਲੱਗ ਪੈਣਗੇ ਉਦੋਂ ਫਿਰ ਜਿੰਨੇ ਤੁਹਾਡੇ ਮਿੱਤਰ ਉਹ ਬਣਦੇ ਨੇ ਉਹਨਾਂ ਕੋਈ ਨਹੀਂ ਆਉਂਦਾ,
ਮੈਂ ਰੀਸੈਂਟਲੀ ਕੀਤੀ ਬੈਲ ਬੋਟਮ ਚਲੋ ਆਪਾਂ ਮੁੜ ਕੇ ਆਉਂਦੇ ਆਪਣੀ ਫਿਲਮ ਸਰਾਭਾ ਤੇ ਸਰਾਭਾ ਭਾਜੀ ਜ਼ਿਆਦਾਤਰ ਸ਼ੂਟਿੰਗ ਉਹਦੀ ਮੇਰੇ ਖਿਆਲ ਚ ਤਾਂ ਅਮੈਰੀਕਾ ਚ ਹੀ ਹੋਣੀ ਚਾਹੀਦੀ ਹੈ ਪਰ ਕਿੰਨੀ
ਹਿੱਸਾ ਉਹਦਾ ਇੰਡੀਆ ਸ਼ੂਟ ਹੋਇਆ? ਹਾਂ, ਇੰਡੀਆ 50-50 ਆ, 50-50 ਹਾਂਜੀ, 50% ਇੰਡੀਆ ਦੀ, 50% ਬਾਹਰ ਦੀ ਆ। ਉਹ ਯੂ ਐਸ ਏ ਤਾਂ ਮੈਂ ਥੋੜ੍ਹੀ ਕੀਤੀ ਆ, ਜ਼ਿਆਦਾ ਕੈਨੇਡਾ ਕੀਤੀ ਸ਼ੂਟਿੰਗ। ਇੱਕ ਤਾਂ ਕੈਨੇਡਾ ਦੇ ਵਿੱਚ ਲੋਕੇਸ਼ਨ ਦੱਸੀਆਂ ਮਿਲ ਜਾਂਦੀਆਂ, ਮਿਲ ਗਈਆਂ ਸੀ ਮੈਨੂੰ, ਜਿਹੜੀਆਂ ਕਿ ਉਸ ਪੀਰੀਅਡ ਦੇ ਹਿਸਾਬ ਦੇ ਨਾਲ। ਯੂ ਐਸ ਏ ਮਿਲਦੀਆਂ ਸੀਗੀਆਂ ਦੂਰ ਦੂਰ, ਥੋੜ੍ਹੀ ਇੱਕ ਦੋ ਤਿੰਨ ਲੋਕੇਸ਼ਨ ਇੱਥੇ, ਦੋ ਤਿੰਨ ਉੱਥੇ। ਇੱਕ ਫਿਰ ਉਦੋਂ ਇੱਕ ਵੀਜ਼ੇ ਦਾ ਪ੍ਰੋਸੈਸ ਜਿਹੜਾ ਕਿ ਯੂ ਐਸ ਏ ਦਾ ਬੜਾ ਲੰਬਾ ਹੈ, ਕੈਨੇਡਾ ਥੋੜ੍ਹਾ ਆਸਾਨ ਸੀ, ਅਸੀਂ ਸ਼ੂਟ ਉੱਤੇ ਡਿਸਾਈਡ ਕਰ ਲਿਆ ਫਿਰ। ਅਤੇ ਭਾਅ ਜੀ, ਜਦੋਂ ਤੁਸੀਂ ਫਿਰ ਜਿੱਦਾਂ ਆਪਾਂ ਹੁਣ ਵਕੇਸ਼ਨਸ ਦੀ ਗੱਲ ਕੀਤੀ, ਇੰਡੀਆ ਦੇ ਵਿੱਚ ਫਿਰ ਤੁਸੀਂ ਕਿੱਥੇ ਸ਼ੂਟ ਕੀਤੀ ਹੈ ਫਿਲਮ? ਅਸੀਂ ਇਹ ਰਾਜਸਥਾਨ ਗੰਗਾਨਗਰ ਦੇ ਲਾਗੇ ਕੀਤੀ ਆ। ਉੱਧਰ ਆਈ ਥਿੰਕ ਕੁਛ ਪੁਰਾਣੀਆਂ ਹਵੇਲੀਆਂ ਮਿਲ ਜਾਂਦੀਆਂ, ਪੁਰਾਣੇ ਪਿੰਡ ਮਿਲ ਜਾਂਦੇ ਆ, ਮਿਲ ਜਾਂਦੇ ਆ। ਹਾਂਜੀ, ਫਿਰ ਇੱਕ ਸਾਨੂੰ ਜੇਲ੍ਹ ਦਾ ਸੈੱਟ ਬਣਾਉਣਾ ਸੀ, ਲਾਹੌਰ ਜੇਲ੍ਹ। ਅੱਛਾ, ਲਾਹੌਰ ਸੈਂਟਰਲ ਜੇਲ੍ਹ ਦੇ ਵਿੱਚ ਜਿੱਥੇ ਕਿ ਇਹਨਾਂ ਨੂੰ ਫੜ ਕੇ ਰੱਖਿਆ ਗਦਰੀ ਬਾਬਿਆਂ ਨੂੰ। ਹਾਂਜੀ, ਅਤੇ ਇਹਦਾ ਟ੍ਰਾਇਲ ਵੀ ਉੱਥੇ ਹੋਇਆ ਸੀ ਇਹਨਾਂ ਦਾ, ਫਸਟ ਲਾਹੌਰ ਕੰਸਪੀਰੇਸੀ ਟ੍ਰਾਇਲ ਜਿਹਨੂੰ ਕਹਿੰਦੇ ਨੇ ਹਿਸਟਰੀ ਦੇ ਵਿੱਚ, ਜਿਹਦੇ ਵਿੱਚ ਕਰਤਾਰ ਸਿੰਘ ਸਰਾਵਤ ਦੇ 6 ਹੋਰ ਸਾਥੀਆਂ ਨੂੰ ਫਾਂਸੀ ਦਾ ਹੁਕਮ ਹੋਇਆ ਸੀ। ਅੱਛਾ ਜੀ, ਅਤੇ ਉਹ ਫਿਰ ਸੈੱਟ ਤੁਸੀਂ ਬਣਾਇਆ? ਉਹ ਸੈੱਟ ਬਣਾਇਆ ਫਿਰ, ਉਹ ਵੀ ਉੱਥੇ ਬਣਾਇਆ, ਉੱਥੇ ਬਣਾਇਆ ਦੇ ਵਿੱਚ। ਔਰ ਭਾਅ ਜੀ, ਸੈੱਟ ਤੋਂ ਮੈਨੂੰ ਯਾਦ ਹੈ, ਸੈੱਟ 'ਤੇ ਫਿਲਮ ਸ਼ੂਟ ਕਰਨੀ ਈਜ਼ੀ ਆ ਜਾਂ ਨੈਚੁਰਲੀ ਜਿਹੜੇ ਪਿੰਡ ਵਗੈਰਾ ਹੁੰਦੇ ਆ ਜਿੱਦਾਂ ਤੁਸੀਂ ਕਿਹਾ ਹੀ ਆ? ਸੈੱਟ 'ਤੇ, ਸੈੱਟ 'ਤੇ ਕੰਟਰੋਲ, ਕੰਟਰੋਲ ਲਾਈਟਿੰਗ ਦਾ ਵੀ ਕੰਟਰੋਲ ਹੁੰਦਾ, ਜ਼ਿਆਦਾ ਕੰਟਰੋਲ ਹੁੰਦਾ, ਕਰਾਊਡ ਵੀ ਕੰਟਰੋਲ। ਮੈਂ ਐਕਚੁਲੀ ਕੰਟਰੋਲ ਡਿਪੈਂਡ, ਜਿਹੜਾ ਕਰਾਊਡ ਦਾ ਲੋਕਾਂ ਦਾ ਉਹ ਡਿਪੈਂਡ ਕਰਦਾ, ਕਿਉਂਕਿ ਇਹ ਸੈੱਟ 'ਤੇ ਬੜਾ ਤੰਗ ਕਰਦੇ ਨੇ ਸਾਨੂੰ। ਇਹ ਸ਼ੂਟਿੰਗ ਦੇ ਦੌਰਾਨ ਅਸੀਂ ਇੱਕ ਪੁਰਾਣੀ ਹਵੇਲੀ ਲੈ ਕੇ ਉਹਦੇ ਅੰਦਰ ਸੈੱਟ ਬਣਾਇਆ ਸੀ। ਅੱਛਾ ਜੀ, ਅਤੇ ਉਹ ਪਿੰਡ ਦਾ ਮੈਨੂੰ ਨਾਂ ਯਾਦ ਨਹੀਂ ਹੈ, ਉਹ ਤਾਂ ਰਾਜਸਥਾਨ ਦੇ ਵਿੱਚ ਸੀ ਪਿੰਡ, ਅਤੇ ਉਹ ਪਿੰਡ ਵਾਲਿਆਂ ਨੂੰ, ਬੱਚਿਆਂ ਨੂੰ ਪਤਾ ਲੱਗਿਆ ਕਿ ਅੰਦਰ ਸ਼ੂਟਿੰਗ ਕਰਦੇ ਨੇ। ਬਾਹਰ ਗੇਟ ਸੀ, ਬੜਾ ਗੇਟ ਸੀ, ਗੇਟ ਤਾਂ ਬੰਦ ਕਰ ਦੇਣਾ ਉਹਨਾਂ ਦਾ, ਉਹ ਬਾਹਰ ਆ ਕੇ ਉਹਨੂੰ ਢੋਲ ਵਜਾਉਣੇ ਸ਼ੁਰੂ ਕਰਤੇ। ਉਹ ਫਿਰ ਸਾਨੂੰ ਕੁਛ ਦੇਣਗੇ ਤਾਂ ਡਿਸਟਰਬ ਕਰਨਾ, ਹਰ ਰੋਜ਼ ਹੀ ਇਹਨਾਂ ਨੂੰ ਸਾਊਂਡ ਸਹੀ ਚਾਹੀਦਾ ਆ, ਅਸੀਂ ਡਿਸਟਰਬ ਕਰਾਂਗੇ ਥੋੜ੍ਹੇ ਬਹੁਤ, ਅਸੀਂ ਪੈਸੇ ਪੂਸੇ ਦੇ ਕੇ ਉਹਨੂੰ ਭੇਜਣਾ, ਅਤੇ ਉਹਨੇ ਹਰ ਰਾਤ ਅਸੀਂ ਰਾਤ ਦੀ ਸ਼ੂਟਿੰਗ ਸਾਡੇ ਜ਼ਿਆਦਾ ਸੀ, ਉਹਨੇ ਰੋਜ਼ ਹੀ ਆ ਜਾ ਕਰਨਾ ਫਿਰ। ਉਹ ਸਾਰਾ ਸ਼ੂਟਿੰਗ ਇੱਕ ਵਾਰੀ ਕਰ ਲਿਆ ਇੰਡੀਆ ਦੇ ਵਿੱਚ? ਹਾਂਜੀ, ਇੰਡੀਆ ਦਾ ਸਕੈਜੂਲ ਇੱਕ ਵਾਰੀ ਕਰ ਲਿਆ। ਔਰ ਫਿਰ ਭਾਅ ਜੀ, ਕਿੰਨਾ ਚਿਰ ਲੱਗਾ ਟੋਟਲ ਤੁਹਾਡਾ ਇਹਨੂੰ? ਕਾਫੀ ਦੇਰ ਲੱਗਿਆ ਇਹਨੂੰ, ਕਿਉਂ ਪੀਰੀਅਡ ਫਿਲਮ ਜਦੋਂ ਹੁੰਦੀ ਆ ਕੋਸਟਿਊਮ ਦਾ, ਡੈਫੀਨੇਟਲੀ ਕੋਸਟਿਊਮ ਪਾਉਣ ਨੂੰ ਦੇਖੋ, ਉਹਨੂੰ ਬੜਾ ਟਾਈਮ ਲੱਗਦਾ, ਸ਼ਾਰਟਸ ਇਨ ਬਿਟਵੀਨ। ਹਾਂਜੀ ਹਾਂਜੀ ਹਾਂਜੀ, ਕਾਫੀ ਯਾਨੀ ਕਿ ਲੰਬੇ ਲੰਬੇ ਦਿਨ, 12-12 14-15 ਘੰਟੇ, 16-16 ਘੰਟੇ ਵੀ ਸ਼ੂਟ ਕੀਤੇ, ਹੁੰਦਾ ਕਿ ਸੀਨ ਨੂੰ ਖਤਮ ਕਰਕੇ ਜਾਣਾ ਫਿਰ। ਪਰ ਜਿੰਨਾ ਮਰਜ਼ੀ ਭਾਅ ਜੀ ਲੰਬਾ, ਜਿੰਨਾ ਮਰਜ਼ੀ ਹਾਰਡ ਵਰਕ ਕੀਤਾ ਹੋਵੇ, ਜਦੋਂ ਫਿਲਮ ਬਣ ਕੇ ਤਿਆਰ ਹੁੰਦੀ ਆ, ਔਰ ਸਪੈਸ਼ਲੀ ਜਦੋਂ ਸਿਨੇਮਾ ਘਰਾਂ 'ਚ ਜਾਂਦੀ ਆ, ਔਰ ਲੋਕ ਐਪਰੀਸ਼ੀਏਸ਼ਨ ਉਹਨੂੰ ਦਿੰਦੇ ਆ, ਫਿਰ ਉਹ ਸਾਰਾ ਚੇਤਾ ਭੁੱਲ ਜਾਂਦਾ, ਇਸ ਵਰਤ ਔਰ ਉਹ ਸਾਰਾ ਜਿਹੜਾ ਥਕੇਵਾਂ ਹੁੰਦਾ ਨਾ ਉਤਰ ਜਾਂਦਾ, ਉਤਰ ਜਾਂਦਾ। ਹਾਂਜੀ ਭਾਅ ਜੀ, ਹੁਣ ਫਿਰ ਫਿਲਮ ਐਨ ਰੈਡੀ? ਹਾਂਜੀ, ਫਿਲਮ ਰੈਡੀ। ਕਦੋਂ ਰਿਲੀਜ਼ ਕਰ ਰਹੇ ਹੋ? 3 ਨਵੰਬਰ ਨੂੰ ਰਿਲੀਜ਼ ਹੋ ਰਹੀ ਹੈ, 3 ਨਵੰਬਰ ਨੂੰ 2020 ਵਰਲਡਵਾਈਡ। ਵਰਲਡਵਾਈਡ ਹੋ ਰਹੀ ਹੈ ਜੀ। ਅੱਛਾ ਜੀ, ਅੱਛਾ ਜੀ, ਵੈਰੀ ਨਾਈਸ। ਔਰ ਇੱਥੇ ਕਿੰਨੇ ਕੁ ਦਿਨ ਤੁਸੀਂ ਹਜੇ? ਇੱਥੇ 2 ਦਿਨ ਹੋ ਰਿਹਾ। ਅੱਛਾ, 2 ਦਿਨ ਹੋ ਰਿਹਾ, ਫਿਰ ਇੰਡੀਆ ਜਾ ਰਹੇ ਹੋ? ਫਿਰ ਮੈਂ ਇੰਡੀਆ ਜਾ ਰਿਹਾ, ਇੰਡੀਆ ਪ੍ਰਮੋਸ਼ਨ ਵਾਸਤੇ। ਬਹੁਤ ਬਿਜ਼ੀ, ਸਾਰੇ ਪਾਸੇ ਜਾਣਾ ਪੈਂਦਾ ਹੈ ਨਾ। ਔਰ ਫਿਰ ਤੁਸੀਂ ਯੂਕੇ ਪ੍ਰੀਮੀਅਰ ਤੇ ਆਉਂਗੇ ਮੁੜ ਕੇ? ਮੁੜ ਕੇ ਨਹੀਂ, ਇੱਥੇ ਆਉਣਾ। ਅੱਛੇ, ਬਸ ਇੰਨੀ ਹੋਪ ਹੈ ਕਿ ਬਹੁਤ ਆਪਣੇ ਲੋਕੀ ਸਭ ਦੇਖਣ ਜਾਣਗੇ ਇਸ ਫਿਲਮ ਤੇ, ਸਕਸੈਸਫੁਲ ਕਰਨਗੇ। ਬਿਲਕੁਲ, ਅਸੀਂ ਉਮੀਦ ਕਰਦੇ ਹਾਂ ਕਿ ਸਾਰੇ ਦਰਸ਼ਕ ਇਸ ਫਿਲਮ ਨੂੰ ਬਹੁਤ ਹੀ ਪਸੰਦ ਕਰਨਗੇ, ਕਿਉਂਕਿ ਇੱਕ ਅੱਛਾ, ਬਹੁਤ ਚਿਰ ਬਾਅਦ ਇੱਦਾਂ ਦਾ ਇੱਕ ਆ ਰਿਹਾ ਆ ਪ੍ਰੋਜੈਕਟ ਕਿ ਹਿਸਟਰੀ ਦੇ ਇੱਕ ਹੀਰੋ ਨੂੰ ਹੀਰੋ ਦੀ ਤਰ੍ਹਾਂ ਦਿਖਾਇਆ ਜਾ ਰਿਹਾ ਆ। ਔਰ ਭਾਅ ਜੀ, ਹੋਰ ਕੋਈ ਗੱਲਬਾਤ ਤੁਸੀਂ ਆਪਣੀ ਇਸ ਫਿਲਮ ਦੇ ਬਾਰੇ, ਕੋਈ ਖਾਸ ਗੱਲਬਾਤ? ਬਸ ਇਹੋ ਕਿ ਇਹ ਇਹਨੂੰ ਹਿਸਟਰੀ, ਹਿਸਟੋਰੀਕਲ ਫਿਲਮ ਸਮਝ ਕੇ ਨਹੀਂ ਸਮਝਣਾ, ਕਿ ਇੱਕ ਬਹੁਤ ਹੀ ਇੰਟਰਟੇਨਿੰਗ ਫਿਲਮ ਆ। ਇਹਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ, ਗਾਣੇ ਬੜੇ ਪਿਆਰੇ ਨੇ ਜੀ, ਬਹੁਤ ਹੀ ਸੋਹਣੇ ਗਾਣੇ ਨੇ। ਆਪਣੇ ਕਰਤਾਰ ਸਿੰਘ ਸਰਾਭਾ ਦੇ ਖੁਦ ਲਿਖੇ ਹੋਏ ਦੋ ਗਾਣੇ ਹੋਰ ਵੀ ਨੇ ਜਿਹੜੇ ਕਿਸੇ ਹੋਰ ਬਾਹਰੋਂ ਲਿਖਾਏ। ਅੱਛਾ, ਅਤੇ ਇੱਕ ਇਹਦੇ ਵਿੱਚ ਗਦਰੀ ਬਾਬੇ ਹੋਏ ਨੇ, ਵਿਸਾਖਾ ਸਿੰਘ ਜੀ, ਵਿਸਾਖਾ ਸਿੰਘ, ਜਵਾਲਾ ਸਿੰਘ, ਵਿਸਾਖਾ ਸਿੰਘ ਜੀ। ਉਸ ਤੋਂ ਬਾਅਦ ਆਪਣੀ ਲੇਟਰ ਲਾਈਫ ਦੇ ਵਿੱਚ ਸ਼੍ਰੋਮਣੀ ਦਲ ਦੇ ਆਪਣੇ ਪ੍ਰੈਜੀਡੈਂਟ ਵੀ ਰਹੇ ਨੇ, ਉਹ ਚੁਣੇ ਗਏ ਸੀ। ਅਤੇ ਸਾਡੇ ਉੱਥੇ ਇੱਕ ਗੁਰੂ ਘਰ ਆ ਅਮੈਰੀਕਾ ਦੇ ਵਿੱਚ, ਸਟੋਕਟਨ ਗੁਰਦੁਆਰਾ, ਜਿਹਦੇ ਕੋਲ ਫਾਊਂਡਰ ਨੇ 1912 'ਚ, ਉਹਨੇ ਤਾਂ ਜਵਾਲਾ ਸਿੰਘ ਉਹਨਾਂ ਦੇ ਪਾਰਟਨਰ ਸੀ, ਉਹਨਾਂ ਨੇ ਸ਼ੁਰੂ ਕੀਤੇ ਸੀ ਗੁਰੂ ਘਰ। ਉਹਨਾਂ ਦੇ ਸ਼ਬਦ ਬੜੇ ਸੋਹਣੇ, ਬਹੁਤ ਸੋਹਣੇ, ਬੜੇ ਪਿਆਰੇ ਲਿਖੇ ਹੋਏ ਨੇ, ਬੜੇ ਜੋਸ਼ੀਲੇ ਟਾਈਪ। ਅੱਛਾ ਜੀ, ਉਹ ਵੀ ਨੇ ਸਾਡੀ ਫਿਲਮ ਦੇ ਵਿੱਚ ਪਾਇਆ। ਕੀ ਬਾਤ! ਭਾਅ ਜੀ, ਸਿੰਗਰ ਕੌਣ ਆ ਉਹਦਾ? ਸਿੰਗਰ ਹੰਸਰਾਜ ਹੰਸ ਨੇ ਗਾਇਆ ਗਾਣਾ, ਕਨਵਰ ਗਰੇਵਾਲ ਨੇ, ਨਿੰਜੇ ਨੇ, ਸਜਦ ਮਾਲੀਆ ਜਿਹੜੇ ਕਿ ਬਾਲੀਵੁੱਡ ਦਾ ਬੜਾ ਤਕੜਾ ਸਿੰਗਰ, ਹਾਂਜੀ ਹਾਂਜੀ ਹਾਂਜੀ, ਉਹਨੇ ਗਾਏ ਨੇ ਇਹਨੇ। ਅਤੇ ਇਹਦੇ ਨਾਲ ਭਾਅ ਜੀ, ਸਾਡੇ ਦੇਖਣ ਵਾਲਿਆਂ ਨੂੰ ਤੁਸੀਂ ਦੱਸੋ ਕਿ ਅੱਗੇ ਫਿਰ ਕੀ ਤੁਹਾਡੇ ਤੋਂ ਹੁਣ ਅਸੀਂ ਨੈਕਸਟ ਕਿਹੜਾ ਪ੍ਰੋਜੈਕਟ? ਇਹ ਸਭ ਹੋਮ ਆ ਕੇ ਜਾਣ, ਸਿਨੇਮੇ ਨੂੰ ਭਰ ਦੇਣ, ਸਕਸੈਸਫੁਲ ਕਰਨ, ਅੱਗੇ ਵੀ ਇੱਦਾਂ ਦਾ ਕੁਛ ਮੈਂ ਲੈ ਕੇ ਆਵਾਂ।
ਜਿਹੜੇ ਕਿ ਹਿਸਟਰੀ ਵੀ ਸਾਡੀ ਡਾਕੂਮੈਂਟ ਹੋ ਜਾਏ, ਅਸੀਂ ਇੰਟਰਟੇਨਮੈਂਟ ਹੋ ਜਾਏ ਉਹਦਾ ਕੁਛ, ਅਤੇ ਕੁਛ ਸਮਝ ਵੀ ਆ ਜਾਏ, ਕੁਛ ਇੰਸਪੀਰੇਸ਼ਨ ਮਿਲੇ ਸਾਡੇ ਬੱਚਿਆਂ ਡੈਫੀਨੇਟਲੀ ਫਿਊਚਰ ਜਨਰੇਸ਼ਨ ਜਿਹੜੇ ਭੁੱਲ ਰਹੇ ਹਾਂ ਅਸੀਂ ਹਿਸਟਰੀ ਨੂੰ, ਉਹਨਾਂ ਨੂੰ ਯਾਦ ਦਿਵਾਉਣ ਲਈ ਔਰ ਆਪਣੀ ਸ਼ਰਧਾਂਜਲੀ ਦੇਣ ਲਈ ਸਾਡੇ ਇਹਨਾਂ ਮਹਾਨ ਯੋਧਾਂ ਨੂੰ, ਇਹ ਜ਼ਰੂਰੀ ਵੀ ਆ, ਬਹੁਤ ਜ਼ਰੂਰੀ ਹੈ ਜੀ। ਦੇਖੋ ਉਹਨਾਂ ਦੀ 16 ਸਾਲ ਦਾ, ਕਰਤਾਰ ਸਿੰਘ ਸਰਾਭਾ 16 ਸਾਲ ਦਾ ਸੀ, ਪੜ੍ਹਨ ਗਿਆ ਅਮੈਰੀਕਾ ਬਰਕਲੀ ਯੂਨੀਵਰਸਿਟੀ, ਉਹ ਵਰਲਡ ਦੀ ਅੱਜ ਵੀ ਵਰਲਡ ਦੀ ਟੋਪ ਯੂਨੀਵਰਸਿਟੀ, ਉਸ ਟਾਈਮ 'ਤੇ ਤਾਂ ਨੰਬਰ 1 ਯੂਨੀਵਰਸਿਟੀ ਇਨ ਦਾ ਵਰਲਡ। ਅਤੇ ਸਿੱਖਣ ਪਤਾ ਕੀ ਹੈ ਸੀ, ਐਰੋਨੋਟੀਕਲ ਇੰਜੀਨੀਅਰਿੰਗ। ਉਦੋਂ ਖਾਲੇ 1912 ਦੀ ਗੱਲ ਕਰ ਰਹੇ ਹਾਂ, 1909 'ਚ ਸੀ ਸ਼ਾਇਦ, ਰਾਈਟ ਬ੍ਰਦਰਸ ਨੇ ਪਲੇਨ ਪਹਿਲਾਂ ਉਡਾਇਆ ਸੀ। ਹਾਂਜੀ, 3-4 ਸਾਲ ਦੇ ਵਿੱਚ ਵਿੱਚ ਐਰੋਨੋਟੀਕਲ ਫੀਲਡ ਇੰਨੀ ਗਰੋ ਹੋ ਰਹੀ ਸੀਗੀ। ਹਾਂਜੀ, ਅਤੇ ਇਹ ਉੱਥੇ ਪਿੰਡ ਦੇ ਵਿੱਚ ਬੈਠਾ ਕੁਛ ਦੇਰ, ਆਪਣੇ ਉੜੀਸਾ ਰਿਹਾ ਆਪਣੇ ਚਾਚਿਆਂ ਕੋਲ। ਹਾਂਜੀ, ਕਿੰਨੀ ਉੱਚੀ ਸੋਚ ਸੀ ਉਹਦੀ ਕਿ ਮੈਂ ਅਮਰੀਕਾ ਜਾ ਕੇ ਪਲੇਨ ਚਲਾਉਣਾ ਸਿੱਖਣਾ, ਪਲੇਨ ਬਣਾਉਣੇ ਵੀ ਸਿੱਖਣੇ ਦਾ, ਉਡਾਉਣੇ ਵੀ ਸਿੱਖਣੇ। ਐਨੀ ਡਿਡ, ਉਹਨੇ ਸਿੱਖ ਗਿਆ, ਸਿੱਖਿਆ ਉਹਨੇ ਪਲੇਨ ਉਡਾਉਣਾ। ਹਾਂਜੀ, ਫਿਲਮ ਦੇ ਵਿੱਚ ਹੀ ਸੀਨ ਹੈ, ਬਹੁਤ ਸੋਹਣੇ ਦੇਖੋ। ਅੱਛਾ ਜੀ। ਹਾਂਜੀ, ਅਤੇ ਕਹਿ ਸਕਦੇ ਕਿ ਇੰਡੀਆ ਦਾ ਫਸਟ ਪਾਇਲਟ ਸੀ ਉਹ। ਕਿਆ 1912-1913 'ਚ ਸਿੱਖਿਆ ਉਹਨੇ ਪਲੇਨ ਉਡਾਉਣਾ। ਹਾਂਜੀ, ਨਹੀਂ ਬਹੁਤ, ਇਹ ਜਿੰਨੇ ਵੀ ਆਪਣੇ ਇਹ ਹੀਰੋ ਸੀਗੇ ਨਾ ਜੀ, ਇਹ ਸਾਰੇ ਮਤਲਬ ਇੱਕ ਦੂਜੇ ਤੋਂ ਚੜ੍ਹਦੇ ਤੋਂ ਚੜ੍ਹਦੇ ਸੀਗੇ। ਕਿੰਨੀ ਉੱਚੀ ਸੋਚ ਸੀ ਇਹਨਾਂ ਦੀ ਉਸ ਟਾਈਮ ਦੀ, ਸਾਰੇ ਗਦਰੀ ਬਾਬੇ, ਕਿੰਨਾ ਉਹਨਾਂ ਨੇ, ਕਿੰਨਾ ਹਾਰਡ ਟਾਈਮ ਦੇਖਿਆ, ਕਿੱਦਾਂ ਗਏ ਹੋਊਗੇ ਉਹ, ਹੁਣ ਤਾਂ ਸਾਧਨ ਬਹੁਤ ਹੈ ਨਾ। ਸੋ ਭਾਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਕਿ ਤੁਸੀਂ ਮੇਰੇ ਸਟੂਡੀਓ 'ਚ ਆਏ ਔਰ ਆਪਣੀ ਫਿਲਮ ਦੇ ਬਾਰੇ ਦੱਸਿਆ। ਸਾਨੂੰ ਬਹੁਤ ਖੁਸ਼ੀ ਹੈ ਕਿ ਤੁਸੀਂ ਇਹ ਫਿਲਮ ਬਹੁਤ ਜਲਦੀ 3 ਨਵੰਬਰ ਨੂੰ ਰਿਲੀਜ਼ ਕਰ ਰਹੇ ਹੋ। ਸੋ ਭਾਜੀ, ਮੈਂ ਬਹੁਤ ਉਮੀਦ ਕਰਦਾ ਔਰ ਮਹਾਰਾਜ ਬੜੇ ਅਰਦਾਸ ਕਰਦਾ ਕਿ ਤੁਹਾਡਾ ਇਹ ਪ੍ਰੋਜੈਕਟ ਸਕਸੈਸਫੁਲ ਹੋਵੇ ਔਰ ਤੁਸੀਂ ਹਮੇਸ਼ਾ ਸਾਨੂੰ ਅੱਛੇ ਅੱਛੇ ਪ੍ਰੋਜੈਕਟ ਦਿੰਦੇ ਰਹੋ। ਇਹਦੇ ਨਾਲ ਹੀ ਤੁਹਾਡਾ ਇੱਕ ਵਾਰ ਬਹੁਤ ਬਹੁਤ ਧੰਨਵਾਦ। ਤੁਹਾਡਾ ਵੀ ਧੰਨਵਾਦ। ਸੋ ਦਰਸ਼ਕੋ, ਇਹ ਸਨ ਸਾਡੇ ਕਵੀ ਰਾਜ ਜੀ, ਜਿਨ੍ਹਾਂ ਨੇ ਆਪਣੀ ਫਿਲਮ ਦੇ ਬਾਰੇ ਸਾਨੂੰ ਦੱਸਿਆ ਔਰ ਥੋੜ੍ਹੀ ਥੋੜ੍ਹੀ ਗੱਲਬਾਤ ਮੈਂ ਇਹਨਾਂ ਤੋਂ ਇਹਨਾਂ ਦੀ ਪੂਰੀ ਜਰਨੀ ਦੇ ਬਾਰੇ ਵੀ ਪੁੱਛਿਆ ਔਰ ਇਹਨਾਂ ਨੇ ਦੱਸਿਆ ਕਿੱਦਾਂ ਕਿੱਦਾਂ ਇਹ ਪਹਿਲਾਂ UK ਤੋਂ ਫਿਰ ਅਮੈਰੀਕਾ ਗਏ ਔਰ ਉੱਥੇ ਇਹਨਾਂ ਨੇ ਕਿੰਨਾ ਹਾਰਡ ਵਰਕ ਕੀਤਾ ਐਕਟਰ ਬਣਨ ਲਈ ਔਰ ਕੋਈ ਨਵੀਆਂ ਪ੍ਰੋਬਲਮਸ ਵੀ ਆਈਆਂ ਔਰ ਫਿਰ ਇਹਨਾਂ ਨੇ ਇਹਨਾਂ ਪ੍ਰੋਜੈਕਟਸ 'ਤੇ ਕੰਮ ਕਰਨਾ ਸ਼ੁਰੂ ਕੀਤਾ। ਸੋ ਮੈਂ ਉਮੀਦ ਰੱਖਦਾ ਕਿ ਤੁਸੀਂ ਸਾਰੇ ਸਾਡੀ ਇਸ ਫਿਲਮ ਨੂੰ ਦੇਖਣ ਜਾਓਗੇ। ਪਲੀਜ਼ ਸਪੋਰਟ ਕਰਦੇ ਰਹੋ ਪੰਜਾਬੀ ਸਿਨੇਮਾ ਨੂੰ ਔਰ ਦੇਖਦੇ ਰਹੋ ਪੰਜਾਬੀ ਸਿਨੇਮਾ, ਕਿਉਂਕਿ ਸਾਨੂੰ ਤੁਹਾਡੀ ਸਾਰਿਆਂ ਦੀ ਬਹੁਤ ਜ਼ਰੂਰਤ ਆ। ਜਿੰਨਾ ਚਿਰ ਸਾਡੇ ਕੋਲ ਚੰਗੇ ਦੇਖਣ ਵਾਲੇ ਦਰਸ਼ਕ ਹੋਣਗੇ, ਸਾਡੀਆਂ ਫਿਲਮਾਂ ਦੀ ਪ੍ਰਸ਼ੰਸਾ ਕਰਨਗੇ, ਉਹਨਾਂ ਚਿਰ ਇੱਦਾਂ ਦੇ ਰਾਈਟਰ ਕਵੀ ਰਾਜ ਜੀ ਵਰਗੇ ਰਾਈਟਰ ਹੋਰ ਅੱਛੇ ਪ੍ਰੋਜੈਕਟ ਲੈ ਕੇ ਆਉਂਦੇ ਰਹਿਣਗੇ। ਮੈਨੂੰ ਨਹੀਂ ਸੀ ਪਤਾ ਪੁੱਤ ਸਾਡੇ ਖੂਨ 'ਚ ਇੰਨੀ ਬਹਾਦਰੀ ਆ। ਪ੍ਰਧਾਨ ਜੀ, ਉਹ ਦਿਨ ਜ਼ਰੂਰ ਆਊਗਾ ਜਦੋਂ ਲੋਕ ਸਾਡੀਆਂ ਕੁਰਬਾਨੀਆਂ ਨੂੰ ਯਾਦ ਕਰਨਗੇ। ਹਿੰਦ ਵਾਸੀਓ ਰੱਖਣਾ, ਹੋ ਸਕਦਾ ਯਾਦ ਕਰਨਗੇ ਪਰ ਕਰਨਗੇ ਕੁਛ ਨਹੀਂ। ਯਾਦ ਸਾਨੂੰ। ਇਹਦੇ ਨਾਲ ਹੀ ਇੱਕ ਵਾਰ ਫਿਰ ਸਾਰਿਆਂ ਦਾ ਧੰਨਵਾਦ, ਸ਼ੁਕਰੀਆ, ਮਿਹਰਬਾਨੀ।